ਸਾਨੂੰ ਇੰਨਾ ਪਤਾ ਕਿ ਯਾਰ ਚਲੋ ਉੱਥੋਂ ਛੁੱਟੀ ਆਏ ਹਾਂ, ਅੱਜ ਕੱਲ੍ਹ ਦੌਰ ਕੋਈ ਨਹੀਂ ਕਿਸੇ ਕੋਲ ਬਹਿਣ ਖਲੋਣ ਦਾ, ਆਪਣੇ ਡੇਰਾ ਬਣਿਆ ਸਕੂਨ ਨਾਲ ਆਈਦਾ, ਭਰਾ ਦੇ ਨਾਲ ਹੱਥ ਪੱਲਾ ਪੁਆਈਦਾ, ਉਹ ਵੀ ਖੁਸ਼ ਅਸੀਂ ਵੀ ਖੁਸ਼, ਨਾਲੇ ਘਰ ਦੇ ਘਰ ਦੇ ਕਿਸੇ ਦੀ ਨਾ ਸੁਣੀ ਦੀ ਨਾ ਸੁਣਾਈ ਦੀ, ਆਪਣੇ ਕੰਮ ਨਾਲ ਕੰਮ ਰੱਖੀਦਾ। ਅਸਲਾਮ ਵਾਲੇਕੁਮ। ਵਾਲੇਕੁਮ ਅਸਲਾਮ। ਸਰ ਆਪਣਾ ਨਾਮ ਔਰ ਇਲਾਕਾ ਬਤਾਈਏਗਾ। ਸਰ ਮੇਰਾ ਨਾਮ ਹੈ ਤਰਸ਼ਾਜ਼ਾਦ, ਇਲਾਕਾ ਭਾਗਵਾਲ। ਅੱਛਾ ਸਰ, ਥੋੜ੍ਹੀ ਜਿਹੀ ਰਿਕੁਐਸਟ ਹੈ, ਉੱਚੀ ਬੋਲਿਓ। ਹਾਂਜੀ, ਮੱਝਾਂ ਜੇ ਰੱਖੀ ਦੀਆਂ? ਮੱਝਾਂ ਨੇ ਇਸ ਟਾਈਮ 17। ਮਾਸ਼ਾਅੱਲਾ, ਕਿਹੜੀ ਨਸਲ ਦੀਆਂ ਜੇ? ਇਹ ਜੇ ਸਾਹੀਵਾਲ ਵਾਲੀ ਸਾਈਡ ਦੀਆਂ ਨੇ ਸਾਰੀਆਂ। ਅੱਛਾ, ਚੀਚਾ ਵਤਨੀ ਸਾਹੀਵਾਲ ਦੀਆਂ ਨੇ, ਉੱਥੋਂ ਲਿਆਂਦੀਆਂ ਜੇ। ਸਰ ਮੱਝਾਂ ਦਾ ਸ਼ੌਕ ਕਿਵੇਂ ਪੈ ਗਿਆ? ਮੱਝਾਂ ਦਾ ਸ਼ੌਕ ਵੱਡੇ ਭਾਈ ਨੂੰ ਸੀ, ਅਸੀਂ ਤਾਂ ਬਾਹਰ ਹੁੰਦੇ ਜੇ, ਅਤੇ ਵੱਡੇ ਭਾਈ ਨੇ ਛੋਟੇ ਹੁੰਦਿਆਂ ਹੀ ਆ ਕੰਮ ਸ਼ੁਰੂ ਤੋਂ ਹੀ ਕੀਤਾ, ਸਮਝ ਗਏ। ਉਹਨੂੰ ਫਿਰ ਡੇਰਾ ਡੰਡਾ ਬਣਾ ਕੇ ਦਿੱਤਾ ਕਿ ਚਲੋ ਇੱਥੇ ਘਰ ਦੇ ਵਿੱਚ ਵੀ ਕੋਈ ਬੰਦਾ ਹੋਣਾ ਚਾਹੀਦਾ, ਅਤੇ ਰੌਣਕ ਮੇਲਾ ਲੱਗਿਆ। ਸ਼ੁਕਰ ਅੱਲਾ ਦੀ ਜ਼ਾਤ ਦਾ, ਬੜਾ ਸਿਸਟਮ ਪਿਆ ਚੱਲਦਾ। ਕਿੰਨੇ ਭਾਈ ਹੋ ਮਾਸ਼ਾਅੱਲਾ? ਅਸੀਂ ਮਾਸ਼ਾਅੱਲਾ 5 ਭਾਈ ਹਾਂ, 3 ਬਾਹਰ ਹੁੰਦੇ ਹਾਂ ਅਤੇ ਵੱਡਾ ਇੱਥੇ ਹੁੰਦਾ, ਛੋਟਾ ਪੜ੍ਹਦਾ। ਅਤੇ ਤੁਸੀਂ ਆਪਣੇ ਭਾਈ ਨੂੰ ਕੰਮ ਕਰਕੇ ਦਿੱਤਾ? ਹਾਂਜੀ, ਉਹਨੂੰ ਕੰਮ ਕਰਕੇ ਦਿੱਤਾ। ਅਤੇ ਇਸ ਕੰਮ 'ਚ ਉਹ ਖੁਸ਼ ਨੇ ਕਿ ਯਾਰ ਤੰਗ? ਨਹੀਂ, ਬੜਾ ਖੁਸ਼, ਅੱਲਾ ਦੀ ਬੜੀ ਰਹਿਮਤ ਹੈ, ਬੜਾ ਸੋਹਣਾ ਉਹਦਾ ਕੰਮ ਪਿਆ ਚੱਲਦਾ, ਅਤੇ ਦੁੱਧ ਦਾ ਵੀ ਜ਼ਿਆਦਾ ਕੰਮ ਰੱਖਿਆ ਨਾਲ, ਹੈ ਵਪਾਰ ਸ਼ਪਾਰ, ਕੋਈ ਗਾਵਾਂ ਸ਼ਾਵਾਂ ਲਿਆਈ ਦੀਆਂ ਵੇਚੀ ਦੀਆਂ ਨੇ, ਫਿਰ ਲੈ ਆਉਂਦਾ ਅੱਜ ਦਾ ਕੰਮ ਸ਼ਾਮੇ ਉਹਦਾ। ਅੱਛਾ, ਤੁਸੀਂ ਇਸ ਕੰਮ ਦੇ ਵਿੱਚ ਕਦੇ ਵੜੇ ਹੋ? ਨਹੀਂ, ਕੋਈ ਵੀ ਨਹੀਂ, ਛੁੱਟੀ ਆਈ ਦੀ ਜੇ, ਕੁਛ 6 ਮਹੀਨੇ ਸਿਆਲ ਇੱਥੇ ਹੀ ਹੁੰਦੇ ਹਾਂ, ਗਰਮੀਆਂ ਬਾਹਰ ਹੋਈਦਾ, ਏਸੀ ਫਰਿੱਜ ਦਾ ਮੇਰਾ ਕੰਮ ਹੈ, ਅਤੇ 6 ਮਹੀਨੇ ਇੱਥੇ ਆ ਕੇ ਉਹਦੇ ਨਾਲ ਹੀ ਕੰਮ ਸ਼ੰਮ ਕਰੀਦਾ, ਕੋਈ ਵਾਈ ਬੀਜੀ ਨਾਲ ਆ, ਡੰਗਰ ਸ਼ੰਗਰ ਸਾਂਭੀ ਸੁੰਭੀ ਦੇ ਨੇ, ਸ਼ੁਕਰ ਅੱਲਾ ਦਾ ਪਿੱਛੇ ਸਰਕਟ ਬਣਿਆ ਅਤੇ ਆ ਕੇ ਆਪਣੇ ਲੱਗ ਜਾਈਦਾ ਕੰਮ ਸ਼ੰਮ। ਅੱਛਾ, ਮੱਝਾਂ ਹੀ ਵੇਚਦੇ ਹੋ ਜਾਂ ਗਾਈਆਂ ਵੀ ਵੇਚਦੇ ਹੋ? ਨਹੀਂ, ਮੱਝ ਵੀ ਕੋਈ ਵਿਕ ਜੇ ਤਾਂ ਵੇਚ ਲਈਦੀ, ਜ਼ਿਆਦਾ ਗਾਈਆਂ ਦਾ ਹੀ ਕੰਮ ਹੈ। ਅੱਛਾ, ਹਾਂਜੀ, ਲੋਕ ਮੱਝਾਂ ਜ਼ਿਆਦਾ ਵੇਚਦੇ ਨੇ, ਤੁਸੀਂ ਗਾਈਆਂ ਕਿਉਂ ਜ਼ਿਆਦਾ ਵੇਚਦੇ ਹੋ? ਗਾਈਆਂ ਦਾ ਨਾ ਜ਼ਰਾ ਇਹਦੇ ਕੋਲ ਨੇ ਪਾਲਟੀਆਂ ਚੰਗੀਆਂ, ਜਾਂ ਫੈਕਟਰੀਆਂ ਦੇ ਕੋਈ ਮਾਲਕ ਨੇ, ਕੋਈ ਸ਼ਹਿਰ ਦੇ ਨੇ, ਉਹ ਫਿਰ ਆਉਂਦੇ ਨੇ ਇਹਦੇ ਕੋਲ, ਨਾਲੇ ਇਹਦਾ ਅੱਡਾ ਬਣਿਆ ਇੱਕ ਕਿ ਗਾਈਆਂ ਵਾਲਾ ਡੇਰਾ ਇਹਨੂੰ ਕਿਹਾ ਜਾਂਦਾ। ਕਿਹੜੀ ਨਸਲ? ਫਰੀਜ਼ਾਂ ਨੇ, ਕੋਈ ਸਾਹੀਵਾਲ ਦੀਆਂ ਤਕੋਨੇ 'ਚ ਰੱਖਦੇ ਅਤੇ ਫਰੀਜ਼ਾਂ ਨੇ ਤਿਆਰ ਨੇ, ਕੀ ਹੈ ਜਰਸੀ, ਹਾਂਜੀ, ਇਹ ਹੀ ਲਿਆਉਂਦਾ ਵੇ, ਇੱਥੋਂ ਹੀ ਇਸ ਇਲਾਕੇ 'ਚੋਂ ਕੋਈ ਜਿੱਧਰੋਂ ਲੱਭੇ ਲੈ ਆਉਂਦਾ ਗਾਂ ਅਤੇ ਲਿਆ ਕੇ ਵੇਚਦਾ। ਅੱਛਾ ਅੱਛਾ ਸਰ, ਤੁਸੀਂ ਆਪਣੇ ਡੇਰੇ 'ਤੇ ਗਾਂ ਮੱਝਾਂ 'ਤੇ ਪੱਕੀਆਂ ਰੱਖੀਆਂ ਨੇ? ਹਾਂਜੀ। ਗਾਵਾਂ ਵੀ ਕਦੇ ਰੱਖੀਆਂ ਦੁੱਧ ਵਾਸਤੇ? ਨਹੀਂ, ਗਾਵਾਂ ਇੱਕ ਹੀ ਰੱਖੀ ਜਾ, ਹੁਣ ਤਾਂ ਦੁੱਧ ਹੀ ਨਹੀਂ ਸਾਡਾ ਮੰਨਦਾ ਕੋਈ ਵੀ ਗੱਲ ਹੈ। ਮਤਲਬ ਦੁੱਧ ਕੋਈ ਨਹੀਂ ਉਹਦਾ ਲੈਂਦਾ? ਦੁੱਧ ਕੋਈ ਨਹੀਂ ਲੈਂਦਾ। ਉਹਦੀ ਵਜ੍ਹਾ ਕੀ ਹੈ? ਵਜ੍ਹਾ ਉਹ ਦੁੱਧ ਹੀ ਆਉਂਦਾ, ਪਾਣੀ ਨਹੀਂ ਵਿੱਚ ਪੈਂਦਾ। ਨਾਲੇ ਜਿਹੜੇ ਹੁੰਦੇ ਨਾ ਕਿਲੋ ਸਵਾ ਕਿਲੋ ਵਾਲੇ, ਉਹ 1-2 ਦਿਨ ਲਿਆ ਫਿਰ ਛੱਡ ਛੜਿਆ, ਇੰਜ ਦਾ ਕੰਮ ਪੇ ਕਰਦੇ ਨੇ। ਇਹਨੂੰ ਮਨ ਹੁੰਦਾ, 2 ਮਨ ਹੁੰਦਾ, ਜਿੰਨਾ ਹੁੰਦਾ ਇੰਨੇ ਖੜਨਾ ਸਾਰਾ। ਹਾਂਜੀ ਹਾਂਜੀ, ਬਿਲਕੁਲ। ਰੇਟ ਅਸੀਂ ਦੁੱਧ ਨੂੰ ਦਿੰਦੇ ਜੇ 87 ਰੁਪਈਏ, 88 ਰੁਪਈਏ, ਅਤੇ ਘਰਾਂ ਦੇ ਵਿੱਚ ਇੱਥੇ ਉਂਝ ਜਿਹੜਾ 100-110 ਵੀ ਚੱਲਦਾ। ਉਹ ਵਾਰੇ 'ਚ 87-88 ਦੇਣਾ? ਹਾਂਜੀ, ਉਹ ਵਾਰੇ 'ਚ, ਉਹਦੇ ਨਾਲ ਇਹ ਭਾਈ ਰਕਮ ਇਕੱਠੀ ਲੱਭ ਜਾਂਦੀ ਹੈ, ਅਤੇ ਘਰਾਂ ਦੇ ਵਿੱਚ ਜਿਹੜਾ ਮਹੀਨਾ ਮਹੀਨਾ ਦੁੱਧ ਲੋਕ ਪੀ ਕੇ ਬਾਅਦ 'ਚ ਕੋਈ ਵੀ ਨਹੀਂ ਦਿੰਦੇ, ਅੱਜ ਦਿੰਦੇ ਹਾਂ, ਸਵੇਰੇ ਦਿੰਦੇ ਹਾਂ, ਇੰਝ ਪੇ ਕਰਦੇ ਨੇ। ਠੀਕ, ਅਸੀਂ ਦੇਖਦੇ ਪਏ ਮਾਸ਼ਾਅੱਲਾ ਡੇਰਾ ਤੁਹਾਡਾ ਕਾਫੀ ਖੁੱਲ੍ਹਾ। ਹਾਂਜੀ, ਜਗ੍ਹਾ ਜਿਹਦੀ ਇਹ ਕੋਈ ਹੈ ਜੇ 1.5 ਕਨਾਲ, 1.5 ਕਨਾਲ 'ਚ ਅਸੀਂ ਦੇਖਿਆ ਕਿ ਤੁਸੀਂ ਇੱਕ ਤਲਾਬ ਵੀ ਬਣਾਇਆ ਤਾ। ਹਾਂਜੀ, ਬਣਿਆ ਤਲਾਬ ਕੋਈ 2-2.5 ਮਰਲੇ ਦੇ ਵਿੱਚ। 2-2.5 ਮਰਲੇ ਦੇ ਵਿੱਚ? ਹਾਂਜੀ। ਮੱਝਾਂ ਕਿੰਨੇ ਟਾਈਮ ਲਈ ਤਲਾਬ 'ਚ ਰਹਿਣ ਦਿੰਦੇ ਹੋ? ਇਹ ਸਵੇਰੇ ਤਕਰੀਬਨ ਅਸੀਂ 6 ਵਜੇ ਨਾਲ ਇਹਨਾਂ ਨੂੰ ਚੋਲੀ ਦਾ ਚੋਗ ਵਿੱਚ ਛੱਡ ਦੇਈ ਦੀਆਂ ਤਲਾਬ ਦੇ, ਫਿਰ ਅਸੀਂ 7-7:30 ਪੱਠੇ ਲਿਆ ਕੇ ਫਿਰ ਪਾਈ ਦੇ ਨੇ ਇਹਨਾਂ ਨੂੰ ਪੱਠੇ। ਇਹਨਾਂ ਨੂੰ ਛਾਵੇਂ ਨਹੀਂ ਬੰਨਦੇ? ਛਾਵੇਂ ਨਹੀਂ ਬੰਨੀ ਦਾ। ਅੱਛਾ, ਸਾਰੇ ਪਾਣੀ 'ਚ? ਪਾਣੀ 'ਚ, ਫਿਰ ਇਹਨਾਂ ਨੂੰ 7-9 ਵਜੇ ਨਾਲ ਪੱਠੇ ਛੱਠੇ ਖਵਾ ਕੇ ਫਿਰ ਵਾੜਦੇ ਆ, ਹੁਣ ਇਹਨਾਂ ਨੂੰ ਕੱਢਣਾ 2-2.5 ਵਜੇ। ਅੱਛਾ, ਤਲਾਬ ਦੇ ਵਿੱਚ ਨਵਾਉਣਾ ਦੁੱਧ ਵਿੱਚ ਵੀ ਅਸਰ ਪੈਂਦਾ, ਮਕਦਾਰ ਵਧਦੀ? ਹਾਂਜੀ, ਖੁਸ਼ ਰਹਿੰਦੀਆਂ ਨੇ ਪਾਣੀ ਦੇ ਵਿੱਚ, ਗਰਮੀ ਜਦੋਂ ਹੋਏ ਨਾ ਫਿਰ ਖੁਸ਼ ਰਹਿੰਦੀਆਂ ਨੇ, ਨਹਾਉਂਦੀਆਂ ਨਹੁੰਦੀਆਂ ਵੀ ਨਾਲੇ। ਬੇਬਿਆਂ ਕਿ ਤੂੜੀ ਵੀ ਤੁਸੀਂ ਸਟਾਕ ਕੀਤੀ ਦੀ ਆ? ਹਾਂਜੀ। ਇਹ ਕਿੰਨੀ ਸਟਾਕ ਕਰਦੇ ਹੋ? ਇਹ ਤਕਰੀਬਨ ਐਗਦੀ ਕੋਈ 1.5 ਕਿਸਮਾਂ ਸਟਾਈ ਹਜੇ, ਅਤੇ ਹੁਣ ਕੋਈ ਥੋੜ੍ਹੀ ਜਿਹੀ ਰਹਿ ਗਈ, ਫਿਰ ਕੋਈ ਪ੍ਰੋਗਰਾਮ ਸਟਾਨ ਦਾ। ਮੁੱਲ ਸਟਾਉਂਦੇ ਪਏ ਹੋ ਕਿ ਆਪਣੇ? ਨਹੀਂ ਨਹੀਂ, ਮੁੱਲ ਹੀ। ਅੱਛਾ, ਹਾਂਜੀ। ਮੁੱਲ ਵਾਰਾ ਖਾ ਜਾਂਦੀ ਹੈ? ਵਾਰਾ ਖਾ ਜਾਂਦੀ ਹੈ ਭਾਈ। ਕਿਸ ਤਰ੍ਹਾਂ ਮਨ ਖਰੀਦੀ ਭਲਾ? ਇਹ ਕੋਈ 600 ਤੋਂ ਮਨ ਖਰੀਦੀ। ਅਤੇ ਇਹ ਜਿਹੜੀ ਜਗ੍ਹਾ ਤੁਸੀਂ ਇਹਦੇ ਵਿੱਚ ਕਿੰਨੀ ਕੁ ਤੂੜੀ ਸਟਾਕ ਕਰ ਸਕਦੇ ਹੋ? ਇਹਦੇ ਕੋਈ 300-400 ਮਨ। 300-400 ਮਨ? ਹਾਂਜੀ। ਇਹ ਸਾਲ ਇੰਨੀਆਂ ਮੱਝਾਂ ਇੰਨੀਆਂ ਤੁਸੀਂ 17-18-20 ਦੱਸਦੇ ਪਿਓ, ਕਿੰਨੀ ਤੂੜੀ ਖਾ ਜਾਂਦੀਆਂ ਨੇ? ਇਹ ਭਾਈ ਕਦੀ ਕੋਈ ਹਿਸਾਬ ਨਹੀਂ ਲਾਇਆ, ਜੇ ਪੱਠੇ ਲੱਭਦੇ ਰਹਿਣ ਨਾ ਤਾਂ ਫਿਰ ਤੂੜੀ ਘੱਟ ਹੀ ਪਾਉਂਦੇ ਹਾਂ।
समझ गए। हूँ पिछे पट्ठे है नहीं, बारिशा बूरशा आने फिर धूड़ी पानी पई है, उंज पट्ठे अपने मुक जाते, बाहरों को किला सवा जरा ना मुल नहीं लगता। हाँ किया जा इस टाइम कोई साढ़े अक तिना दे विच ਸਾਡੇ ਤਿੰਨਾਂ ਦੇ ਵਿੱਚ ਇਹਨਾਂ ਦਾ ਨਿਜ਼ਾਮ ਚੱਲ ਜਾਂਦਾ ਜਾਂ ਮੁੱਲ ਲੈਣੇ ਪਏ? ਨਹੀਂ ਮੁੱਲ ਫਿਰ ਵੀ ਲੈਣਾ ਪਏ ਨੇ। ਕਿੰਨੀ ਜ਼ਮੀਨ ਹੋਏ ਤੇ ਇਹਨਾਂ ਦਾ ਨਿਜ਼ਾਮ ਸਹੀ ਚੱਲਦਾ? ਇਹ ਭਾਈ ਪੱਠੇ ਹੋਣ ਮਤਲਬ ਕੋਈ 5-6 ਕਿੱਲੇ ਤੇ ਅੱਗੋਂ ਵੱਢਦੇ ਹਨ, ਪਿੱਛੋਂ ਫਿਰ ਫੁੱਟ ਪੈਣ, ਫਿਰ ਇਹਨਾਂ ਦਾ ਨਿਜ਼ਾਮ ਚੱਲਦਾ। ਤੇ ਮਾਸ਼ਾਅੱਲਾ ਤਜਰਬਾ ਤੁਹਾਡਾ ਵੀ ਤੁਹਾਡੇ ਭਰਾਵਾਂ ਦਾ ਵੀ ਕਾਫੀ ਹੈ ਇਸ ਕੰਮ 'ਚ, ਤੇ ਆਪਣੀ ਜ਼ਮੀਨ 'ਤੇ ਕਦੇ ਇਹ ਟਰਾਈ ਨਹੀਂ ਕੀਤਾ ਕਿ ਪੱਠੇ ਆਪਣੇ ਹੀ ਪੂਰੇ ਬੰਦਾ ਕਰੇ? ਭਾਈ ਪੱਠੇ ਆਪਣੇ ਹੀ ਬੀਜਣ ਦੀ ਕੋਸ਼ਿਸ਼ ਕਰੀ ਦੀ ਹੈ, ਮੇਰੇ ਥਾਂ ਦੇ ਵਿੱਚ ਪੱਠੇ ਬੀਜਣੇ ਆ, ਹੋਰ ਰੋਈ ਦੇ ਵਿੱਚ ਸਾਡਾ ਰਕਬਾ, ਰੋਈ ਦੇ ਵਿੱਚ ਮੁੰਜੀ ਆਹ ਲਾ ਲਈ, ਪਿੱਛੇ ਕਣਕ ਕੋਈ ਨਹੀਂ ਹੋਈ ਤਾਂ ਆ ਕੇ ਮੁੰਜੀ ਲਾਈ ਹੈ ਆਗਦੀ, ਇੱਥੇ ਉਹ ਸਾਰੀ ਮੁੰਜੀ ਲਾਈ ਜੇ ਤਾਂ ਮੈਰੇ ਦੇ ਵਿੱਚ ਕੋਈ 2-3 ਕਿੱਲੇ ਪੱਠੇ ਬੀਜੇ ਨੇ। ਯਾਨੀ ਕਿ ਮੈਰੇ 'ਚ ਪੱਠੇ ਹੁੰਦੇ ਨੇ, ਰੋਈ 'ਚ ਪੱਠੇ ਘੱਟ ਹੁੰਦੇ? ਹਾਂਜੀ ਹੁੰਦੇ ਸਹੀ ਨੇ, ਲੇਕਿਨ ਰੋਈ ਦੇ ਵਿੱਚ ਬੱਦਲ ਪਾਈਏ ਫਿਰ ਲਿਆਉਣੇ ਬੜੇ ਔਖੇ ਹੋ ਜਾਂਦੇ ਨੇ, ਮੈਰੇ ਥਾਂ ਸੁੱਕੀ ਪੈਰੀ ਜਾਈਦਾ, ਸੁੱਕੀ ਆ ਜਾਈਦਾ। ਠੀਕ ਹੋ ਗਿਆ। ਅੱਛਾ ਸਰ, ਅਸੀਂ ਦੇਖਦੇ ਮੈਂ ਜਾ ਵੀ ਤੁਸੀਂ ਮੱਝਾਂ ਦੇ ਕਾਫੀ ਬੰਨੇ ਦੇ ਨੇ, ਤੇ ਇਹਨਾਂ ਨੂੰ ਪਾਲਦੇ ਹੋ ਜਾਂ ਸੇਲ ਕਰ ਚੁੱਕੇ? ਇਹ ਭਾਈ ਐਗਤੀ ਕੁਦਰਤ ਨੂੰ ਵੀ ਪਾਲਦੇ ਨੇ, ਅਸੀਂ ਕੋਈ ਨਹੀਂ ਇਹਨਾਂ ਨੂੰ ਪਾਲਦੇ। ਅੱਛਾ ਕੀ ਕਰਦੇ ਫਿਰ? ਸਾਡਾ ਵੱਡਾ ਭਾਈ ਉਹਨੂੰ ਸ਼ੌਕ ਦੁੱਧ ਵੇਚਣ ਦਾ, ਜਾ ਪਾਲਣ ਦਾ ਨਹੀਂ, ਉਹ ਕਰਦਾ ਥੋੜ੍ਹਾ ਕੁ ਦੁੱਧ ਛੱਡਦਾ, ਜੇ ਬਚ ਗਿਆ ਨਾ ਬਚਿਆ ਤਾਂ ਅੱਲਾ ਦੀ ਸ਼ੁਕਰ ਹੈ। ਜ਼ੁਲਮ ਨਹੀਂ ਇੱਕ ਜ਼ੁਲਮ, ਇਹਨੂੰ ਬੜਾ ਸਮਝਾਇਆ ਨਹੀਂ ਸਮਝਦਾ ਇਸ ਚੀਜ਼ ਨੂੰ। ਅੱਛਾ ਹਾਂਜੀ, ਯਾਨੀ ਕਿ ਸਿਰਫ ਦੁੱਧ ਚਾਹੀਦਾ? ਦੁੱਧ ਆਉਂਦਾ ਜਿਹੜਾ ਇਹਨੇ ਕਿਲੋ ਸਵਾ ਪੀਣਾ, ਉਹ ਦੁੱਧ ਹੀ ਨੂੰ ਦੇ ਲਈ। ਛੱਡ ਦਿੱਤਾ, ਹਾਂ ਇੱਕ ਦੋ ਵਾਰੀ ਪਾਇਆ, ਨਹੀਂ ਕੋਈ ਸਮਝ ਆਈ, ਉਹ ਫਿਰ ਭਾਈ ਨੇ ਆਖਿਆ ਮੈਨੂੰ ਡੰਗਰ ਜਿਹੜਾ ਨਾ ਤੁਸੀਂ ਲਾ ਕੇ ਦਵੋ, ਉਹਨੂੰ ਡੰਗਰ ਸ਼ੰਗਰ ਲਾ ਕੇ ਦਿੱਤੇ ਨੇ, ਉਹਨੇ ਰੌਣਕ ਮੇਲਾ ਬਣਾਇਆ ਆਪਣਾ, ਤੇ ਸ਼ੁਕਰ ਅੱਲਾ ਦਾ ਤਾਂ ਵਾਸਤੇ ਕੱਚਾ ਛੱਤ। ਉਹ ਫਿਰ ਆ ਵੇਖਿਆ ਸਾਡਾ ਤੋਂ ਦਰੇ ਸ਼ਰੇ ਬੰਦ ਕਰ ਦਿੱਤੇ ਨੇ ਤੇ ਉੱਤੇ ਛੱਤ ਕੱਚਾ ਹੀ ਹੈ। ਠੀਕ ਹੈ ਹਾਂਜੀ, ਉਹਨੂੰ ਆਖੀਏ ਨਾ ਕਿਤੇ ਲੈਂਟਰ ਲੂੰਟਰ ਪਾ ਲਾ ਦੋ, ਆਂਦਾ ਨਹੀਂ ਹਾਂਜੀ ਠੰਡਾ ਮਾਹੌਲ ਹੈ ਜ਼ਰਾ, ਆ ਉੱਤੋਂ ਅਗਰ ਕੱਚਾ ਛੱਤ ਤੇ ਠੰਡਾ ਰਹੇਗਾ। ਹਾਂਜੀ। ਅੱਛਾ ਸਰ, ਮੱਝਾਂ ਦਾ ਕੰਮ ਤੁਹਾਡੇ ਭਾਈ ਤੇ ਖੁਸ਼ ਨੇ? ਹਾਂਜੀ ਬੜਾ ਖੁਸ਼ ਹੈ। ਤੁਸੀਂ ਕਿੰਨਾ ਕੁ ਸਮਝਦੇ ਹੋ ਕਿ ਕੰਮ ਕਿਸ ਤਰ੍ਹਾਂ ਦਾ ਹੈ? ਕੰਮ ਠੀਕ ਭਾਈ, ਵੇਖੋ ਅਸੀਂ ਹੁਣ 6 ਮਹੀਨੇ, ਸਾਨੂੰ ਇੰਨਾ ਪਤਾ ਕਿ ਯਾਰ ਚਲੋ ਉੱਥੋਂ ਛੁੱਟੀ ਆਏ ਹਾਂ, ਅੱਜ ਕੱਲ੍ਹ ਦੌਰ ਕੋਈ ਨਹੀਂ ਕਿਸੇ ਕੋਲ ਬਹਿਣ ਖਲੋਣ ਦਾ, ਆਪਣੇ ਡੇਰਾ ਬਣਿਆ ਸਕੂਨ ਨਾਲ ਆਈਦਾ, ਭਰਾ ਦੇ ਨਾਲ ਹੱਥ ਪੱਲਾ ਪੁਆਈਦਾ, ਉਹ ਵੀ ਖੁਸ਼ ਅਸੀਂ ਵੀ ਖੁਸ਼, ਨਾਲੇ ਘਰ ਦੇ ਘਰ ਤੇ ਕਿਸੇ ਦੀ ਨਾ ਸੁਣੀ ਦੀ ਨਾ ਸੁਣਾਈ ਦੀ, ਆਪਣੇ ਕੰਮ ਨਾਲ ਕੰਮ ਰੱਖੀਦਾ। ਅੱਛਾ, ਸਾਰੀ ਜ਼ਿੰਦਗੀ ਬਾਹਰ ਤਾਂ ਨਹੀਂ ਕੱਢਣੀ, ਇੱਧਰ ਆ ਕੇ ਕੀ ਪ੍ਰੋਗਰਾਮ ਕਰਨ ਦਾ? ਇੱਧਰ ਆ ਕੇ ਫਿਰ ਭਾਈ ਟਾਈਮ ਵੇਖਾਂਗੇ, ਜੋ ਰੱਬ ਨੂੰ ਮਨਜ਼ੂਰ ਹੋਇਆ ਉਹ ਕੁਝ ਹੋਏਗਾ। ਦਿਲ ਕੋਈ ਆਪਣਾ ਕਾਰੋਬਾਰ ਹੋਏ ਸਮਝ ਗਏ, ਉਹਦੇ ਵਿੱਚ ਹੀ ਫਾਇਦਾ, ਇਹ ਕੰਮ ਭਾਈ ਫਾਇਦਾ ਹੋਏਗਾ, ਮੈਂ ਕਦੀ ਪੁੱਛਿਆ ਹੀ ਨੀ ਅੱਜ ਤੱਕ ਭਾਈ ਇਹਨੂੰ ਕੀ ਬਚਦਾ ਕੀ ਨਹੀਂ ਬਚਦਾ, ਸਮਝ ਗਏ, ਖਾਣ ਪੀਣ ਨੂੰ ਸਾਨੂੰ ਪਿਆ ਲੱਭਦਾ ਹੀ ਨਾ, ਠੀਕ ਹੈ। ਵੈਸੇ ਲੋਕ ਆਉਂਦੇ ਨੇ ਔਖਾ ਕੰਮ ਹੈ? ਔਖਾ ਤਾਂ ਕੰਮ ਭਾਈ ਵਾਕਈ ਬੜਾ ਔਖਾ, ਇਸ ਵਜ੍ਹਾ ਤੂੰ ਇੱਕ ਨਾ ਤਾਂ ਈਦ ਵਾਲੇ ਦਿਨ ਛੁੱਟੀ ਹੈ, ਨਾ ਜਿਉਂਦਿਆਂ ਕੋਈ ਮੋਇਆਂ 'ਤੇ ਜਾਣ ਸਕਦਾ ਅਤੇ ਨਾ ਕੋਈ ਆ ਜਾ ਸਕਦਾ, ਬੜਾ ਰੌਲਾ, ਇਹ ਮੁਸ਼ਕਿਲਾਂ ਨੇ। ਹਾਂਜੀ 24 ਘੰਟੇ ਡਿਊਟੀ ਆ, ਹੁਣ ਸਾਡਾ ਨੌਕਰ ਗਿਆ ਨਸ, ਹੁਣ ਅਸੀਂ 3 ਭਾਈ ਜਿਹੜਾ ਨਾ 24 ਘੰਟੇ ਡਿਊਟੀ ਦਿੰਦੇ ਹਾਂ ਬੇ। ਅੱਛਾ, ਨੌਕਰ ਜਿਹੜੇ ਨੇ ਨਸਦੇ ਬੜਾ ਨੇ, ਕੀ ਵਜ੍ਹਾ? ਨੌਕਰ ਭਾਈ ਇਹ ਲੋਕ ਜਿਹੜੇ ਨਾ ਕੱਢਦੇ ਬਸ 2-3 ਮਹੀਨੇ ਨੇ, ਇਹਨਾਂ ਦਾ ਟਾਈਮ ਹੀ ਇੰਨਾ ਕੁ ਹੁੰਦਾ, ਯਾਨੀ ਕਿ ਇਹਨਾਂ ਨੂੰ ਬੰਦਾ ਜਿੱਡਾ ਮਰਜ਼ੀ ਵੀ ਚੰਗਾ ਰੱਖੇ, ਇਹਨਾਂ ਨੇ ਚੰਗਿਆਂ ਰਹਿਣਾ ਨਹੀਂ ਆ। ਹੁਣ ਸਾਡੇ ਕੋਲ ਜਿਹੜਾ ਮੁਲਾਜ਼ਮ ਸੀ ਨਾ ਫੈਮਿਲੀ ਵਾਲਾ ਸੀ, ਫਿਰ ਉਹ ਆਇਆ ਕੋਈ ਇੱਥੇ ਰੌਲਾ ਸੀ, ਕਾਗਜ਼ ਕੂਗਜ਼ ਗੱਡੀ ਦੇ ਹਨ ਦੇਣ ਵਾਲੇ, ਉਹ ਦਿੱਤੇ ਨੇ ਉਹਨੂੰ, ਫਿਰ ਉਹਨੂੰ ਪੈਸੇ ਵੀ ਸਾਡੇ ਕੋਲੋਂ 10-15 ਹਜ਼ਾਰ ਉੱਤੇ ਲੈ ਗਿਆ, ਤਾਂ ਆਉਂਦਾ ਸੀ ਮੈਂ ਆਈਆਂਗਾ ਹਜੇ ਤੱਕ ਆਇਆ ਨਹੀਂ, ਹੁਣ ਸਾਡੀ ਛੁੱਟੀ ਮੁੱਕ ਗਈ ਅਸੀਂ ਜਾ ਰਹੇ ਹਾਂ ਵਾਪਸ, ਹੁਣ ਉਹਨੂੰ ਰੋਜ਼ਾਨਾ ਫੋਨ ਕਰੀਦਾ, ਉਹ ਅੱਜ ਕੱਲ੍ਹ ਪਿਆ ਕਰਦਾ, ਉਹ ਰਾਜਨਪੁਰੋਂ ਆਇਆ ਹਾਸਲਪੁਰੋਂ, ਸੋਰੀ। ਹਾਂਜੀ ਠੀਕ ਹੈ ਸਰ, ਬਹੁਤ ਸ਼ੁਕਰੀਆ ਤੁਸੀਂ ਆਪਣਾ ਕੀਮਤੀ ਵਕਤ ਦਿੱਤਾ। ਕੋਈ ਗੱਲ ਨਹੀਂ ਭਾਈ, ਅੱਲਾਹ ਤਾਲਾ ਤੁਹਾਨੂੰ ਸਲਾਮਤ ਰੱਖੇ। ਅੱਲਾਹ ਹਾਫਿਜ਼। ਹਾਂ।